अऊज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलामु अलैकुम नाज़रीन, उम्मीद है आप सब खैर खैरियत से होंगे, ठीक ठाक होंगे। आज मैं आप लोगों के लिए लेकर आया हूँ एक इंटरेस्टिंग वीडियो। वीडियो शुरू करने से पहले आप लोगों से दरख्वास्त है कि वीडियो को लाइक कीजिए, शेयर कीजिए, कमेंट्स कीजिए और चैनल को सब्सक्राइब कीजिए। बेल आइकॉन को प्रेस करना ना भूलिए ताकि आने वाली इंफॉर्मेटिव वीडियो की नोटिफिकेशन आप लोगों तक बर वक्त पहुँच सके। वीडियो को स्किप ना कीजिए, एंड तक देखिए। तो आइए वीडियो शुरू करते हैं। की खाना पीना जी तुम्हारी मेहरबानी, तेरे को तो कुछ भी नहीं खाना। 50 लाख मशीना चलाता, कोई 5 हज़ार अपने भी ला लेंगे। 52 का मैं कहना एक अद्धा उस्ताद भी पा दो। पिस्टल बच्चे की हाइट से दस दौ। माशाल्लाह 1.5 साल उम्र है उसकी। वो बिलिंग करता है? हाँ जी। जिन्ने उत्ते बैठा वो आर्नट लगे एडा सी जो तो मैं इस काम च पे ते तुसी एडे भी सोने नहीं होंदे। हो ਕਿ ਕਬੂਤਰ ਜੇ ਉਹਦੀ ਖੁਆਇਸ਼ਾਂ ਨਾ ਪੂਰੀਆਂ ਕੀਤੇ ਫਿਰ ਕਮਾਈ ਤੇ ਫਿਰ ਲਾਣ ਤੇ ਹੋਈ ਨਾ ਜਿਹੜੀ ਕਿ ਤੁਹਾਡੇ ਤੇ ਪਈ ਹੋਈ ਏ। ਉਹੋ ਜੀ ਮੋਟਰਸਾਈਕਲ ਜਾਂਦੇ ਨੇ ਨਾ ਰੁਪਈਆ ਲੱਗ ਜਾਣਾ ਤੁਹਾਡਾ 6 ਲੱਖ। ਕੋਈ ਜਾਇਜ਼ ਕਰ ਲਓ, ਕੋਈ ਮੁਲਾਸਬ ਕਰ ਲਓ। ਹੁਕਮ ਕਰੋ, ਰੁਪਈਆ ਦੇਵਾਂਗਾ 3300 ਰੁਪਏ। ਬਾਹਰ ਨਿਕਲੇ, ਚੱਲ ਬਾਹਰ। ਅੱਛਾ ਗੁੱਸਾ ਨਾ ਕਰੋ, 3500 ਲੈ ਲਓ। 3500 थोड़ा काम करवाना चाह पानी रहने देना, कोई बहुत मेहरबानी ताली। नहीं तो पूछिए नहीं भाजी, उससे आए हो जी। मैं क्या शायद तुम पूछ लो। वो नहीं जी, बिस्मिल्ला की खाना पीना जी। नहीं नहीं, बात ताली मेहरबानी, तेरे को तो कुछ भी नहीं खाना। गल है कि खराद का काम कर दे तुम। सारे काम होंगे ने भाजी, अपने को मोटरसाइकिल नवी बना सकते हैं, गड्डी नवी बना सकते हैं, कार नवी बना सकते हैं। 50-50 लाख रुपए की मशीन लाइया ने काम करने से। इतने 50-50 लाख मशीन चलाता, कोई 5 हज़ार अपने भी ला लेंगे। दुकान तो सोहनी है, मोटरसाइकिल तैयार करवानी है। खाते हैं भाई, तुसी वो टर्मिनेटर 2 मूवी देखी? हाँ, बहुत अच्छी बात है, मेरी तो परेशानी हल हो गई। टर्मिनेटर 2 च जेड़ा वो आर्नल्ड जेड़ा मोटरसाइकिल ही चलांदा। आहो हाँ, वो बनवा ले, बन जाएगी। उस तरह की बिल्कुल, अगला पहिया बाहर निकलिया, पिछों पूरी सीट चुकी हुई है, तो पूरा जरा इंज करके बैठा हो ना बंदा, तो लगे कि आर्नट ही आ रहा है। वो नहीं मोटरसाइकिल जी, इस तरह करके। हाँ जी, इस तरह इस तरह शोर बंद हो जाएगा, जरा सिर से बाज रहा शोर जरा। पर काम कर रहे नहीं जी, पर मैं भी तो काम कराना है, मैं कहना तक सफाई करानी जी। जी गल करते करो, नहीं शोर आंदा ना दिमाग से, गल हिल जाती शोर ना। जेनी मरीज हो तुम? नहीं नहीं, जेनी मरीज नहीं, शोर ना जरा मसला होता ना, थोड़ा ब्लड प्रेशर थोड़ा मसला है। ਭਾਵੇਂ ਬਲੱਡ ਪ੍ਰੈਸ਼ਰ ਦਾ ਮਸਲਾ, ਮੇਰੀ ਗਰਾਲਿੰਗ ਦਾ ਮਸਲਾ ਨਹੀਂ ਹੈਗਾ ਜਿਹੜਾ ਮੋਬਾਈਲ ਮੰਗਵਾ ਰਹੇ। ਸ਼ੋਰ ਆ ਰਿਹਾ ਨਾ, ਇਹਨੂੰ ਬੰਦ ਕਰਾ ਕਰ। ਕਾਕਾ ਕੰਮ ਕਰੇ ਜਾਓ, ਮੇਰਾ ਪੁੱਤਰ ਜਾ, ਮੇਰਾ ਪੁੱਤਰ ਭਾਵੇਂ ਕੰਮ ਤੇ ਕਰੀ ਜਾਣ, ਇਹ ਜਿਹੜਾ ਮਸ਼ੀਨ ਥੋੜ੍ਹੀ ਦੇਰ ਬੰਦ ਕਰਾ ਦਿਓ। ਸ਼ੋਰ ਆ ਰਿਹਾ? ਸ਼ੋਰ ਕਦੇ ਨਹੀਂ ਆ ਰਿਹਾ ਯਾਰ, ਕੰਮ ਹੁੰਦੇ ਆ ਕਦੇ ਨਹੀਂ। ਤੁਸੀਂ ਭਾਜੀ ਸਾਡੇ ਨਾਲ ਗੱਲ ਕਰਨੀ ਹੈ ਜਾਂ ਸ਼ੋਰ ਘੱਟ ਕਰਾਉਣ ਆਇਓ ਸਾਡਾ? ਸਰ ਗੱਲ ਤਾਂ ਕਰਨੀ ਹੈ, ਲੇਕਿਨ ਸ਼ੋਰ ਘੱਟ ਹੋਏਗਾ ਤਾਂ ਗੱਲ ਹੋਏਗੀ ਨਾ। ਗੱਲ ਹੋਣ ਤਾਂ ਦੇਈ ਭਾਜੀ, ਕਿੱਦਾਂ ਕਰਨੀ? ਅੱਛਾ ਠੀਕ ਹੈ ਜੀ, ਗੱਲ ਇਹ ਕਿ ਮੈਂ ਨਾ ਜਿਹੜੀ ਹੈ ਨਾ ਉਹ ਜਿਹੜੀ ਟਰਮੀਨੇਟਰ 2 'ਚ ਮੋਟਰਸਾਈਕਲ ਹੈਗੀ ਉਹ ਬਣਵਾਉਣੀ। ਨਹੀਂ ਤੁਸੀਂ ਕਿਸ ਤਰ੍ਹਾਂ ਦੀ ਕਹਿ ਰਹੇ ਹੋ? ਉਹ ਟਰਮੀਨੇਟਰ 2 'ਚ ਟਰਮੀਨੇਟਰ, ਤੁਸੀਂ ਮੂਵੀ ਵੇਖੀ ਟਰਮੀਨੇਟਰ ਫਿਲਮ ਜਿਹੜੀ ਹੈ? ਹਾਂਜੀ, ਉਹ ਬੜੀ ਪੁਰਾਣੀ ਹੈ, ਮੈਂ ਵੇਖੀ, ਬੜੀ ਪੁਰਾਣੀ ਗੱਲ ਹੈ। ਇਸ ਤਰ੍ਹਾਂ ਇਸ ਤਰ੍ਹਾਂ ਹਾਂਜੀ, ਉਹ ਅਗਲਾ ਉਹਦੇ ਹੈਂਡਲ ਚੁੱਕੇ ਹੁੰਦੇ ਨੇ, ਪਿਛਲਾ ਸੀਟ ਵੀ ਇੰਝ ਹੁੰਦੀ ਹੈ, ਜ਼ਰਾ ਖੁੱਲੀ ਡੁੱਲੀ ਹੁੰਦੀ ਹੈ, ਬੰਦਾ ਇੰਝ ਕਰਕੇ ਬਹਿੰਦਾ, ਪਤਾ ਲੱਗਦਾ ਹੀਰੋ ਜਾ ਰਿਹਾ। ਭਤੀਜੇ ਤੁਹਾਡੇ ਅਸੇ ਨਾ ਮੋਟਰਸਾਈਕਲ ਚਾਹੀਦੀ ਮੈਨੂੰ। ਮਾਸ਼ਾ ਅੱਲਾ, ਉਹ ਕਾਲਜ ਜਾਂਦਾ? ਮਾਸ਼ਾ ਅੱਲਾ, ਐਡੀ ਸੋਹਣੀ ਵਾਲੀ ਵੀਲਿੰਗ ਕਰਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪੂਰੇ ਇਲਾਕੇ 'ਚ ਮਸ਼ਹੂਰ ਹੈ।
ਵੀ ਵਨ ਵੀਲਿੰਗ ਐਸੀ ਕਮਾਲ ਦੀ ਕਰਦਾ ਕਿਆ ਬਾਤ ਤੁਹਾਡਾ ਪੁੱਤਰ ਹਾਂਜੀ ਪੁੱਤਰ ਮੇਰਾ ਅੱਗੋਂ ਤੁਸੀਂ ਘੱਟ ਨਹੀਂ ਰਹੇ ਅੱਗੋਂ ਤੁਸੀਂ ਕਹਿ ਰਹੇ ਹੋ ਵਨ ਵੀਲਿੰਗ ਕਰਦਾ ਪੁੱਤਰ ਮੇਰਾ ਮਾਸ਼ਾਅੱਲਾ ਪੂਰੇ ਇਲਾਕੇ 'ਚ ਨਾਂ ਹੈ ਕਿ ਵੀ ਰਸ਼ੀਦ ਦਾ ਮੁੰਡਾ ਜਿਹੜੀ ਵਨ ਵੀਲਿੰਗ ਕਰਦਾ ਕਿਆ ਬਾਤ ਮੈਂ ਤੁਹਾਨੂੰ ਉਹਦੀ ਵੀਡੀਓ ਦਿਖਾਉਣਾ ਮੈਂ ਸ਼ਾਇਦ ਮੋਬਾਈਲ ਘਰ ਕੋਲ ਮੋਬਾਈਲ ਹੁੰਦਾ ਨਾ ਮੈਂ ਤੁਹਾਨੂੰ ਉਹਦੀ ਵੀਡੀਓ ਦਿਖਾਉਣੀ ਸੀ ਤੁਸੀਂ ਕਹਿਣਾ ਸੀ ਕਮਾਲ ਵਨ ਵੀਲਿੰਗ ਕਰਦਾ ਤੁਸੀਂ ਅਗਲੇ ਸਾਲ ਮੋਬਾਈਲ ਲਿਆਉਣਾ ਸਾਨੂੰ ਵਿਖਾ ਦੇਣਾ ਸੀ ਇੱਥੇ ਹੀ ਆ ਸਾਡੀ ਦੁਕਾਨ ਕਿਤੇ ਨਹੀਂ ਚੱਲੀ ਨਹੀਂ ਅਗਲੇ ਸਾਲ ਦਾ ਕੋਈ ਪਤਾ ਨਹੀਂ ਨਾ ਤੁਸੀਂ ਨਾ ਰਹੋ ਦੁਨੀਆ 'ਚ ਗੱਲ ਇਹ ਕਿ ਭਤੀਜਾ ਤੁਹਾਡਾ ਨਾ ਉਹਨੂੰ ਬੜਾ ਸ਼ੌਕ ਹੈ ਬਈ ਮੈਂ ਉਹ ਟਰਮੀਨੇਟਰ ਵਾਲੀ ਮੋਟਰਸਾਈਕਲ ਲੈ ਲਈ ਭਤੀਜਾ ਮੇਰਾ ਇੱਕ ਦਫਾ ਮਹੱਲੇ ਚ ਬੱਲੇ ਬੱਲੇ ਤੁਹਾਡਾ ਭਤੀਜਾ ਜਾਂ ਤੁਹਾਡਾ ਮੁੰਡਾ ਹੈ ਤੁਹਾਡਾ ਭਤੀਜਾ ਇੰਜ ਕਹੋ ਨਾ ਤੁਸੀਂ ਕਹਿ ਰਹੇ ਭਤੀਜਾ ਮੇਰਾ ਨਹੀਂ ਨਹੀਂ ਤੁਹਾਡਾ ਭਤੀਜਾ ਮੇਰਾ ਮੁੰਡਾ ਆ ਦੇਖੋ ਨਾ ਫਿਰ ਉੱਠ ਕੇ ਇੱਧਰ ਜਾਂਦੇ ਨੇ ਕਦੇ ਇੱਧਰ ਆਉਂਦੇ ਨੇ ਮਜ਼ਾ ਤਾਂ ਆਇਆ ਤੁਹਾਡਾ ਕੋਈ ਗੱਲਬਾਤ ਨਹੀਂ ਹੈਗੀ ਤੇਰੀ ਦੁਕਾਨ 'ਚ ਤੁਹਾਨੂੰ ਈਜ਼ੀ ਪਿਆ ਇਹਨਾਂ ਨਾਲ ਉਸਤਾਦ ਬਿਲਕੁਲ ਮੈਂ ਅਕਸਰ ਦੁਕਾਨਾਂ 'ਤੇ ਜਾਂਦਾ ਉਸਤਾਦ ਗੱਲ ਕਰਦਾ ਸਨਾਟਾ ਪਾਇੰਦਾ ਦੇਖੋ ਗੱਲ ਗੱਲ ਹੀ ਕੋਈ ਸ਼ੋਰ ਅਜੇ ਵੀ ਆ ਰਿਹਾ ਪਿੱਛੇ ਸ਼ੋਰ ਬੰਦ ਨਹੀਂ ਹੋ ਰਿਹਾ ਉਹ ਰਗੜੀ ਜਾ ਰਿਹਾ ਤੁਹਾਡੇ ਸਾਹਮਣੇ ਬਹਿ ਕੇ ਕੀ ਫਾਇਦਾ ਸੀ ਉਸਤਾਦ ਦਾ ਉਸਤਾਦ ਦੇ ਸਾਹਮਣੇ ਕੰਮ ਕਰੀ ਜਾ ਰਹੇ ਯਾਰ ਤੂੰ ਕਦ ਲਈ ਏਡਾ ਮਤਲਬ ਸਾਡਾ ਮੁਨਸਬ ਹੋਇਆ ਦੁਕਾਨ ਤੇ ਆ ਕੇ ਜਵਾਈ ਭਾਈ ਤੂੰ ਸਾਡਾ ਕਦ ਲਈ ਏਡਾ ਦਰੋਹ ਪਾਉਣ ਰਿਹਾ ਤੂੰ ਜਿਹੜੀ ਗੱਲ ਕਰਨ ਵਾਲੀ ਉਹ ਗੱਲ ਕਰ ਚਲੋ ਮੋਟਰਸਾਈਕਲ ਦਾ ਖਰਚਾ ਦੱਸੋ ਕਿੰਨਾ ਹੈਗਾ ਸ਼ੋਰ ਨਾ ਕਰੋ ਤੈਨੂੰ ਡਿਸਟਰਬ ਨਾ ਕਰੋ ਦੁਕਾਨਦਾਰੀ ਹੈ ਵੀਰੇ ਸਾਡਾ ਗਾਹਕ ਕਰਨਾ ਸ਼ਾਮ ਤੱਕ ਕੰਮ ਦੇਣਾ ਲੋਕਾਂ ਨੂੰ ਗਾਹਕ ਹੈ ਗਾਹਕ ਦੀ ਇੱਜ਼ਤ ਕਰੋ ਗਾਹਕ ਦੀ ਇੱਜ਼ਤ ਹੀ ਕਰਨਾ ਅਸੀਂ ਕਿਹੜਾ ਗਾਹਕ ਨੂੰ ਝਾੜੂ ਫੇਰ ਇੱਥੇ ਆ ਕੇ ਇੱਜ਼ਤ ਹੀ ਕਰਨਾ ਹੈ ਗਾਹਕ ਨੂੰ ਕਿਹੜਾ ਅਸੀਂ ਮਤਲਬ ਮੈਂ ਉਹ ਨਹੀਂ ਕਰਦਾ ਕਿਸੇ ਨੇ ਤੁਹਾਨੂੰ ਸਲਾਮ ਹੀ ਨਹੀਂ ਲਈ ਦੇਖੋ ਮੈਂ ਆਇਆ ਬੈਠਾ ਸ਼ੁਕਰ ਅੱਲਾ ਦਾ ਅਦਾ ਕਰੋ ਤੇ ਸਲਾਮ ਦੁਆ ਕਦ ਲਈ ਮੈਨੂੰ ਅੱਜ ਈਦ ਹੈ ਜਿਹੜਾ ਮੈਨੂੰ ਮਰਜ਼ੀ ਆ ਕੇ ਜੱਫੀ ਪਾ ਲਈ ਬੈਠੇ ਹਾਂ ਦੁਕਾਨ ਤੇ ਸਾਰੇ ਭਰਾ ਕੰਮ ਕਰ ਰਹੇ ਨੇ ਬੱਚੇ ਮੇਰੇ ਸਾਰੇ ਕੰਮ ਕਰ ਰਹੇ ਨੇ ਤੇ ਭਰਾ ਨੇ ਮੇਰੇ ਨਾਲ ਮੇਰੇ ਰਿਸ਼ਤੇਦਾਰ ਨੇ ਦੁਕਾਨ ਦੇ ਵਿੱਚ ਨਹੀਂ ਬੰਦਾ ਬੈਠਾ ਹੋਣਾ ਕੋਈ ਗਾਹਕ ਪਤਾ ਹੀ ਕਿਹੜਾ ਆ ਜਾਂਦਾ ਕਿ ਕੰਮ ਕੀ ਕਰਦੇ ਲੇਕਿਨ ਉਹਨੀ ਦੇਰ ਤੱਕ ਕੋਈ ਗਾਹਕ ਨਹੀਂ ਆਇਆ ਸਕੂਟਰ ਵੱਜ ਕੇ ਤੇਰਾ ਪਤਾ ਕਰਨ ਆਉਣੇ ਸੀ ਕੀ ਮਸਲਾ ਤੇਰਾ ਯਾਰ ਤੂੰ ਸਾਡੇ ਕੋਲ ਕੰਮ ਕਰਵਾਉਣ ਆਇਆ ਵਾਂ ਤੂੰ ਜਿਹੜੀ ਤੈਨੂੰ ਟੈਨਸ਼ਨ ਹੈ ਸਾਰਾ ਕਲੀਅਰ ਕਰ ਅਸੀਂ ਕੰਮ ਕਰੀਏ ਚਲੋ ਮੋਟਰਸਾਈਕਲ ਦੱਸੋ ਕਿੰਨਾ ਖਰਚਾ ਹੈਗਾ ਕਿੰਨੇ ਦਿਨਾਂ 'ਚ ਤਿਆਰ ਹੋ ਜਾਏਗੀ ਮੋਟਰਸਾਈਕਲ ਵੱਡੀ ਵੱਡੀ ਜਿਹੜੀ ਮੋਟਰਸਾਈਕਲ ਚਾਹੀਦੀ ਫੁੱਲ ਵੱਡੀ ਬੱਚੇ ਦੀ ਹਾਈਟ ਤੁਹਾਨੂੰ ਦੱਸ ਦਿਓ ਤਾਂ ਕਿ ਅਸੀਂ ਉਸ ਹਿਸਾਬ ਨਾਲ ਬਣਾਈਏ ਮਾਸ਼ਾਅੱਲਾ ਡੇਢ ਸਾਲ ਉਮਰ ਹੈ ਉਹਦੀ ਕਿਹਦੀ ਭਤੀਜੇ ਤੁਹਾਡੇ ਦੀ ਉਹ ਵਿਲਿੰਗ ਕਰਦਾ ਹਾਂਜੀ ਜਿੰਨੇ ਹੋ ਨਹੀਂ ਨਹੀਂ ਮਾਸ਼ਾਅੱਲਾ ਹੁਣ ਮੈਨੂੰ ਇੱਥੇ ਲਾ ਕੇ ਗਿਆ ਮੋਟਰਸਾਈਕਲ ਤੇ ਡੇਢ ਸਾਲ ਉਮਰ ਹਾਂਜੀ ਡੇਢ ਸਾਲ ਉਮਰ ਹੈ ਜਦ ਕਰ ਲਈ ਕਿ ਜੀ ਮੈਨੂੰ ਟਰਮੀਨੇਟਰ 2 ਵਾਲੀ ਮੋਟਰਸਾਈਕਲ ਚਾਹੀਦੀ ਉੱਥੇ ਬੈਠਾ ਉਹ ਆਰਨਟ ਲੱਗੇ ਉਹ ਇੰਜ ਬੈਠਾ ਵਾ ਨਾ ਇੰਜ ਪਤਾ ਲੱਗੇ ਕਿ ਆਰਨਟ ਆ ਰਿਹਾ ਮੋਟਰਸਾਈਕਲ ਤੇ ਇਸ ਤਰ੍ਹਾਂ ਦੀ ਮੋਟਰਸਾਈਕਲ ਬਣਾ ਮੁੰਡਾ ਤੁਹਾਡਾ ਡੇਢ ਸਾਲ ਦਾ ਹੈ ਮੋਟਰਸਾਈਕਲ ਆਰਨਟ ਵਾਲੀ ਚਾਹੀਦੀ ਹੈ ਹਾਂਜੀ ਆਰਨਟ ਵਾਲੀ ਪਾ ਲੈਣਾ ਆਰਨਟ ਉਹ ਆਰਨਟ ਵਾਲੀ ਵੀਰੇ ਜੋ ਵੀ ਹੈ ਆਰਨਟ ਵਾਲੀ ਹਾਂਜੀ ਟਰਮੀਨੇਟਰ 2 ਵਾਲੀ ਹਾਂਜੀ ਅੱਲਾ ਤੁਹਾਡੀ ਖੈਰ ਕਰੇ ਉਹ ਮੋਟਰਸਾਈਕਲ ਚਾਹੀਦੀ ਤਾਂ ਹਾਂਜੀ ਉਹ ਚਾਹੀਦੀ ਤੇ ਮੁੰਡਾ ਆਰਨਟ ਲੱਗੇ ਬੈਠਾ ਹੋਇਆ ਉੱਤੇ ਬੈਠਾ ਆਰਨਟ ਲੱਗੇ ਬਣ ਜਾਏਗੀ ਭਾਜੀ ਐ ਦੇਖਿਆ ਨਾ ਮੈਨੂੰ ਪਹਿਲਾਂ ਮੋਟਰਸਾਈਕਲ ਬਣ ਜਾਏਗੀ ਹਾਂਜੀ ਮੁੰਡਾ ਤੁਹਾਡਾ ਆਰਨਟ ਬਣੇ ਜਾਂ ਨਾ ਬਣੇ ਸਾਡੀ ਗਾਰੰਟੀ ਹੈ ਨਹੀਂ ਨਹੀਂ ਵੀ ਤੁਸੀਂ ਕਾਹਦੇ ਉਸਤਾਦ ਹੋ ਕਿ ਮੁੰਡਾ ਆਰਨਟ ਹੀ ਨਾ ਲੱਗਾ ਮੋਟਰਸਾਈਕਲ ਤੇ ਬੈਠਾ ਯਾਰ ਮੁੰਡਾ ਸਾਡਾ ਸ਼ਾਗਿਰਦ ਕਰਾਉਣ ਆਇਆ ਜੀ ਇੱਥੇ ਸਰਕ ਮੋਟਰਸਾਈਕਲ ਬਣਵਾਉਣ ਆਇਆ ਤੁਸੀਂ ਤੇ ਐ ਜੀ ਏ ਬੀ ਆਟੋ ਤੇ ਐਡਾ ਅਬਨਾ ਤੁਸੀਂ ਦੁਕਾਨ ਪੜਾਈ ਇੰਨੇ ਤੁਸੀਂ ਆਪਣੇ ਆਪ ਨੂੰ ਕਰਾ ਜੀ ਕਿੰਨਾ ਅਰਸਾ ਹੋ ਗਿਆ ਤੁਹਾਨੂੰ ਵੈਸੇ ਇਸ ਕੰਮ 'ਚ ਉਸਮਾਨ ਇੱਧਰ ਬੱਚਾ ਦੇਖ ਲੈ ਦੇਖ ਰਿਹਾ ਭਾਵੇਂ ਏਡਾ ਸੀ ਜਦੋਂ ਮੈਂ ਇਸ ਕੰਮ 'ਚ ਪਿਆ ਤੇ ਤੁਸੀਂ ਏਡੇ ਵੀ ਸੋਹਣੇ ਨਹੀਂ ਹੁੰਦੇ ਹੋ ਹੁਣ ਤੋਂ ਦਾਦਾ ਹੰਡਰਾਤ ਬਤਾਤੇ ਹੈ ਬਿਲਡਿੰਗ ਕੈਸੀ ਹੋ ਗਈ ਆਹ ਮਾਸ਼ਾਅੱਲਾ ਸੋਹਣਾ ਰੂਪ ਚੜਿਆ ਲੱਗਦਾ ਝੂਠ ਹੈ ਬੋਲ ਰਿਹਾ ਨੂਰ ਤੁਹਾਡਾ ਉੱਡੀ ਜਾਂਦੇ ਹੋ ਜਾ ਮੇਰਾ ਪੁੱਤਰ ਸ਼ਾਬਾਸ਼ ਉਸਮਾਨ ਜਾ ਪੁੱਤਰ ਜਾ ਅੱਛਾ 16 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਐਡਾ ਤੁਸੀਂ ਬੱਚੇ ਸੀਗੇ ਉਸ ਦਿਨ ਮੈਂ ਇਸ ਕੰਮ ਚ ਹਾਲਾਂਕਿ ਅੱਛਾ ਮੋਟਰਸਾਈਕਲ ਦੀ ਭਾਈ ਤੁਸੀਂ ਗੱਲ ਸਾਡੇ ਨਾਲ ਕਰ ਲਵੋ ਤੁਸੀਂ ਕੱਲ ਹੀ ਇਹ ਸਾਡੀ ਉਮਰ ਜੰਮਣ ਪਰਚੀ ਬਣਾਉਣ ਆਏ ਹੋ ਸਾਡੀ ਤੁਸੀਂ ਬਸ ਮੋਟਰਸਾਈਕਲ ਤੇ ਮੇਰਾ ਬੱਚਾ ਆਰਨਟ ਲੱਗੇ ਬੈਠਾ ਉਹ ਬਣਾ ਦੇ ਪੈਸੇ ਦੀ ਟੈਨਸ਼ਨ ਨਹੀਂ ਹੈਗੀ ਪੈਸਾ ਖੁੱਲਾ ਡੁੱਲਾ ਮਿਲੇਗਾ ਤੁਹਾਨੂੰ ਜਿੰਨਾ ਖਰਚਾ ਕਹੋਗਾ ਹੋਏਗਾ ਇੱਕ ਇੱਕ ਪੁੱਤਰ ਜੇ ਉਹਦੀ ਖੁਆਇਸ਼ਾਂ ਪੂਰੀਆਂ ਕੀਤੇ ਫਿਰ ਕਮਾਈ ਤੇ ਫਿਰ ਲਾਣ ਤੇ ਹੋਈ ਨਾ ਜਿਹੜੀ ਕਿ ਤੁਹਾਡੇ ਤੇ ਪਈ ਹੋਈ ਹੈ ਤੇ ਗੱਲ ਇਹ ਕਿ ਪੈਸੇ ਦੀ ਟੈਨਸ਼ਨ ਨਹੀਂ ਲੈਣੀ ਤੁਸੀਂ ਮੋਟਰਸਾਈਕਲ ਬੈਠਾ ਆਰਨਟ ਲੱਗੇ ਬਾਬਰ ਜੀਜਾ ਜੀ ਉਹ ਕਾਪੀ ਪੈਨਸਲ ਫੜ ਦੇਣਾ ਨਹੀਂ ਕਾਪੀ ਪੈਨਸਲ ਦੀ ਕੀ ਲੋੜ ਹੈਗੀ ਮੈਂ ਕਿਹੜਾ ਤੇਰੇ ਕੋਲ ਖਾਤਾ ਲਿਖਵਾਉਣਾ ਮੈਂ ਉਧਾਰ ਲੈਣਾ ਹੈ ਸਮਾਨ ਤੁਹਾਡੇ ਕੋਲ ਪਰਚੂਨ ਦੀ ਦੁਕਾਨ ਕੇ ਕਾਪੀ ਪੈਨਸਲ ਮੰਗਾ ਰਹੇ ਹੋ ਕਿ 5 ਕਿਲੋ ਆਇਲ ਤੇ 10 ਕਿਲੋ ਚੀਨੀ ਤੇ ਇੱਕ ਟੂਥਪੇਸਟ ਤੇ ਨਾਲ ਕਾਲੀ ਮਿਰਚ ਗਰਮ ਕਰ ਲਓ ਉਹ ਨਹੀਂ ਰਹਿਣ ਦਿਓ
ਮੋਟਰਸਾਈਕਲ ਦੱਸੋ ਕਿੰਨਾ ਖਰਚਾ ਆ ਨਿੱਕੇ ਜਿਹੇ ਮੁੰਡੇ ਜਿੰਨੇ ਸੀ ਤੁਹਾਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿੰਨਾ ਖਰਚਾ ਆਉਣਾ ਕਾਹਦੇ ਉਸਤਾਦ ਹੋ ਤੁਸੀਂ ਮੈਂ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਜਰਮਨ ਪਾਉਣੀਆਂ ਨੇ ਨਾ ਜਰਮਨ ਚੀਜ਼ਾਂ ਪੈਣੀਆਂ ਨੇ ਉਹਦਾ ਖਰਚਾ ਤੁਹਾਨੂੰ ਮੋਟਾ ਮੋਟਾ ਦੱਸ ਦਈਏ ਤਕਰੀਬਨ ਅਗਰ ਤੁਸੀਂ ਉਹੋ ਜਿਹੀ ਮੋਟਰਸਾਈਕਲ ਚਾਹੁੰਦੇ ਨੇ ਨਾ ਰੁਪਈਆ ਲੱਗ ਜਾਣਾ ਤੁਹਾਡਾ 6 ਲੱਖ ਜੀ ਸਰ 6,25,000 ਰੁਪਏ ਦਿਆਂਗਾ 25,000 ਤੁਹਾਡਾ ਦਿਆਂਗਾ ਕਿ ਤੁਸੀਂ ਆਪਣੇ ਤੇ ਲਾਓ ਕੋਈ ਖੁਰਾਕ ਖਾਓ ਕੋਈ ਦੁੱਧ ਪੀਓ ਤੁਹਾਡੇ ਰੰਗ ਚਿਹਰੇ ਤੇ ਨੂਰ ਆਵੇ ਮੈਂ ਮੋਟਰਸਾਈਕਲ ਬਣਾ ਕੇ ਤੁਹਾਡੇ ਮੁੰਡੇ ਨਾਲ ਘੁੱਲ ਲਾਂ ਨਹੀਂ ਨਹੀਂ ਘੁੰਦਾ ਨਾ ਪਤਾ ਨਹੀਂ ਦੁੱਧ ਪੀਤਾ ਕਿੰਨਾ ਅਰਸਾ ਹੋ ਗਿਆ ਕੁਛ ਨੂੰ ਵੇਖ ਹੀ ਲਿਆ ਕਰੋ ਹਫ਼ਤੇ 10 ਦਿਨ ਬਾਅਦ ਸ਼ਾਇਦ ਤੁਹਾਡੇ ਚਿਹਰੇ ਤੇ ਰੌਣਕ ਆ ਜਾਵੇ ਯਾਰ ਰੌਣਕ ਕਿਸੇ ਨੂੰ ਸਾਡੇ ਕੋਲ ਮੋਟਰਸਾਈਕਲ ਬਣਾਉਣ ਆਇਆ ਜਾਂ ਸਾਡੇ ਨਾਲ ਕੋਈ ਰਿਸ਼ਤੇਦਾਰੀ ਕਰਨ ਆਇਆ ਯਾਰ ਕਿਹੜੀ ਕੋਈ ਗੱਲ ਦੀ ਗੱਲ ਕਰਨ ਵਾਲੀ ਘਰ ਕੰਮ ਪਿਆ ਪਿੱਛੇ ਸ਼ਾਮ ਤੱਕ ਕੰਮ ਦੇਣਾ ਯਾਰ ਅਸੀਂ ਕਿੰਨੇ ਕੁ ਪੈਸੇ ਕਮਾ ਲੈਂਦੇ ਦਿੰਦੇ ਵੈਸੇ ਯਾਰ ਤੈਨੂੰ ਇਸ ਗੱਲ ਨਾਲ ਕੀ ਕਰਦੇ ਯਾਰ ਬਹਿਰੇ ਹੋਣਾ ਚਾਹੀਦਾ ਨਾ ਅਜੀਬ ਬੰਦਾ ਯਾਰ ਤੈਨੂੰ ਮੁਕੇ ਮੋਟਰਸਾਈਕਲ ਦਾ ਤਕਰੀਬਨ 6 ਲੱਖ ਰੁਪਏ ਲੱਗ ਜਾਣਾ ਤੂੰ ਸਾਨੂੰ ਦੱਸ ਕਿੰਨੇ ਪੈਸੇ ਬਣਾਈਏ ਸ਼ੁਰੂ ਕਰੀਏ ਮੁੰਡਿਆਂ ਨੂੰ ਕਹੀਏ ਐਡਵਾਂਸ ਦਿਓ ਕੰਮ ਸ਼ੁਰੂ ਕਰੀਏ ਯਾਰ 6,25,000 ਦੇਵਾਂਗਾ ਤੁਹਾਨੂੰ ਕਾ 25,000 ਤੁਹਾਡਾ ਲੈਦਾ ਦੇਵਾਂਗਾ 25,000 ਮੈਨੂੰ ਕੀ ਕਰਨਾ ਮੈਂ ਜਿੰਦਾ ਮੇਰਾ ਬਣਦਾ ਉਹ ਹੀ ਮੈਨੂੰ ਲੈਣਾ ਨਾ ਕੋਈ ਡ੍ਰਿਪਾ ਸ਼ਰੀਫਾਂ ਲਵਾਓ ਕੋ ਰੰਗ ਰੂਪ ਲਾਓ ਕੋ ਕਰੀਮਾ ਸ਼ਰੀਮਾ ਲਾਓ ਕੋ ਰੰਗ ਕਿ ਚਿਹਰੇ ਤੇ ਰੌਣਕ ਆਵੇ ਪਤਾ ਲੱਗੇ ਤੁਸੀਂ ਉਸਤਾਦ ਹੋ ਇਸ ਟਾਈਮ ਤੁਹਾਡੇ ਸ਼ਗਿਰਦ ਸੋਹਣੇ ਨੇ ਆ ਦੇਖੋ ਭਰਾ ਤੁਹਾਡੇ ਸੋਹਣੇ ਨੇ ਸਾਰੇ ਕਿਤੇ ਤੁਸੀਂ ਮਾੜੇ ਮਾਸ਼ਾਅੱਲਾ ਅੱਲਾ ਤੁਹਾਨੂੰ ਬੁਰੀ ਨਜ਼ਰ ਤੋਂ ਬਚਾਵੇ ਲੱਗਣੀ ਤੇ ਹੈ ਨਹੀਂ ਕਿ ਬਚੇ ਰਹਿਣਾ ਤੁਸੀਂ ਬੁਰੀ ਨਜ਼ਰ ਤੋਂ 6,25,000 ਦੇਵਾਂਗਾ ਮੁੰਡਾ ਮੇਰਾ 1.5 ਸਾਲ ਦਾ ਆਰਨੈਟ ਲੱਗਣਾ ਚਾਹੀਦਾ ਮੋਟਰਸਾਈਕਲ ਬੈਠਾ ਐਂਜੀ ਉਹਦੇ ਡੋਲੇ ਵੀ ਨਜ਼ਰ ਆਣੇ ਚਾਹੀਦੇ ਪਤਾ ਨਹੀਂ ਤੇਰਾ ਮੁੰਡਾ ਤੇਰਾ ਲੱਗਦਾ ਵੀ ਹੈ ਕਿ ਨਹੀਂ ਸਾਡੇ ਉੱਤੇ ਹੁਣ ਕੱਲ ਹੀ ਪਾਈ ਜਾਂਦਾ ਵੀਰੇ ਤੂੰ ਸਰ ਮੁੰਡਾ ਤੇ ਮੇਰਾ ਹੀ ਹੈ ਤੁਸੀਂ ਸ਼ੁਰੂ ਕਰੋ ਕੰਮ 6,25,000 ਦੇਵਾਂਗਾ 6,25,000 ਠੀਕ ਹੈ ਕੋਈ ਗੱਲ ਨਹੀਂ ਭਾਜੀ ਜਿਸਾ ਤੁਸੀਂ ਕਹੋ ਗੱਡੀ ਉਹੋ ਜੀ ਤਿਆਰ ਕਰਾ ਕੇ ਦਿਓ 6,25,000 ਉੱਤੇ ਜਿਸਾ ਨਾਲ ਹੀ ਕਿਹਾ ਕੋਈ ਗੱਲ ਨਹੀਂ ਕੋਈ ਜਾਇਜ਼ ਕਰੋ ਕੋ ਖੁਦਾ ਦਾ ਖਾਓਗੋ 6,00,000 ਬੜੀ ਪੇਮੈਂਟ ਹੁੰਦੀ ਹੈ ਭਾਈ ਤੁਸੀਂ ਬੱਚੇ ਦੀ ਸਾਈਕਲ ਬਣਵਾਣੀ ਤੇ ਤੁਸੀਂ 6,00,000 ਮੰਗ ਸਾਈਕਲ ਨਹੀਂ ਭਾਜੀ ਮੋਟਰਸਾਈਕਲ ਕਿਹਾ ਓਏ ਮੋਟਰਸਾਈਕਲ ਭਾਜੀ ਜਿਹੜੀ ਗੱਡੀ ਤੁਸੀਂ ਕਹਿੰਦੇ ਹੋ ਮਹਿੰਗੀ ਹੀ ਬਣਨੀ ਉਹਦਾ ਸਪੇਅਰ ਪਾਰਟ ਮਹਿੰਗਾ ਹੈ 6,00,000 ਬੜੀ ਕੀਮਤ ਹੁੰਦੀ ਕੀ ਹੋਇਆ ਜਿੰਨਾ ਵੀ ਮਹਿੰਗਾ ਹੋਵੇ ਇੰਨਾ ਨਹੀਂ ਹੁੰਦਾ ਕੋ ਜਾਇਜ਼ ਕਰੋ ਅਗਰ ਕੰਮ ਕਰਨਾ ਤੇ ਆ ਹੁਣੇ ਤੇ 6,25,000 ਦੀ ਗੱਲ ਕਰਨ ਲਿਆ ਸੀ ਮੈਂ ਤੇ ਸਿਰਫ ਦੇਖ ਰਿਹਾ ਸੀ ਕਿ ਤੁਸੀਂ ਕਹੋਗੇ ਕਿ ਨਹੀਂ ਨਹੀਂ ਤੁਸੀਂ ਤਾਂ ਪੱਕੇ ਹੋ ਗਏ ਗੱਲ ਤੁਸੀਂ ਇੰਜ ਕਰ ਰਹੇ ਸੀ 6,25,000 ਲੈ ਲਓ ਜੇ ਮਲਕ ਰਿਆਜ਼ ਨੇ ਤੁਹਾਡਾ ਪਾਰਟਨਰਸ਼ਿਪ ਕਾਰੋਬਾਰ ਮੈਂ ਤੇ ਵੈਸੇ ਗੱਲ ਕੀਤੀ ਮੈਂ ਕਿਹਾ ਦੇਖਾਂ ਦੁਕਾਨਦਾਰ ਕੀ ਕਹਿੰਦੇ ਲੇਕਿਨ ਦੁਕਾਨਦਾਰ ਨੂੰ ਤੁਸੀਂ ਜੋ ਕਹੋ ਓਕੇ ਕਰ ਲੈਂਦੇ ਨੇ ਕੋ ਜਾਇਜ਼ ਕਰ ਲਓ ਕੋ ਮੁਨਾਸਬ ਕਰ ਲਓ ਹੁਕਮ ਕਰੋ ਤੁਸੀਂ ਰੁਪਈਆ ਦੇਵਾਂਗਾ 3,300 ਰੁਪਏ ਤੇ ਪਿੱਛੇ ਜਿਹੜੀ ਬੱਤੀ ਨਾ ਲਾਲ ਉਹ ਵੀ ਚੱਲਣੀ ਚਾਹੀਦੀ ਕਿ ਬ੍ਰੇਕ ਤੇ ਹਾਰਨ ਟੁਣੋ ਨੋ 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 ਨਿਊ ਕਾਂਜ ਜਿਹੜਾ ਹਾਰਨ ਨਹੀਂ ਲੱਗਾਦਾ ਉਹ ਵਿੱਚ ਹੋਣਾ ਚਾਹੀਦਾ ਮੁੰਡਾ ਮੇਰਾ ਹਾਰਨ ਦੇ ਖੁਸ਼ ਹੁੰਦਾ ਹੈ ਇਲਾਕੇ ਜਦੋਂ ਨਿਕਲੇ ਪਤਾ ਲੱਗਿਆ ਕਿ ਰਸ਼ੀਦ ਦਾ ਮੁੰਡਾ ਨਿਕਲਿਆ ਬਾਈਕ ਲੈ ਕੇ ਟਰਮੀਨੇਟਰ 2 ਵਾਲੀ ਤੁਸੀਂ ਨਾ ਗੱਲ ਸੁਣੋ ਇਹਦੇ ਨਾਲ ਉਹ ਪਲਾਟ ਲੈ ਲਈ ਦਿੱਤੀ ਸੋਦਾ ਨਹੀਂ ਪਲਾਟ ਅਲਹਮਦੁਲਿਲਾ ਹੈਗਾ 3,300 ਦਾ ਕੀ ਕਰਨਾ ਤੁਸੀਂ ਮੋਟਰਸਾਈਕਲ ਬਣਾ ਕੇ ਦਿਓ ਟਰਮੀਨੇਟਰ ਆ ਦੇ ਕਿੰਨੇ ਪੈਸੇ ਕਰੇ 3,300 ਰੁਪਏ ਬਾਹਰ ਬਾਹਰ ਨਿਕਲੇ ਚਲ ਬਾਹਰ ਬਾਬਰੇ ਬਤਮੀਜੀ ਕਰ ਰਹੇ ਤੁਸੀਂ ਮੇਰੇ ਨਾਲ ਇਸ ਬੰਦੇ ਨੂੰ ਤੇਰੇ ਮੈਂ ਕੰਨ ਤੇ ਮਾਰਨੀ ਇਧਰੋਂ ਬਤਮੀਜੀ ਕਰ ਰਹੇ ਤੁਸੀਂ ਮੇਰੇ ਨਾਲ ਬਤਮੀਜੀ ਕਰ ਰਹੇ ਹੋ ਮੇਰੇ ਨਾਲ 3,300 ਬੜੀ ਕੀਮਤ ਹੁੰਦੀ ਜੀ ਉਹ ਚੱਲ ਓਏ ਨਿਕਲ ਚੱਲ 3,300 ਬੜੀ ਕੀਮਤ ਹੁੰਦੀ ਚੱਲ ਬਾਹਰ ਤੁਹਾਡੇ ਵਰਗੇ ਬੰਦੇ ਨੇ ਕਮੇਟੀ 1500 ਦੀ ਪਾਈ ਹੁੰਦੀ ਜਿਹੜੀ 4 ਸਾਲ ਬਾਅਦ ਨਿਕਲਦੀ ਤੇ ਮੈਂ 3,300 ਰੁਪਏ ਲਾਤਾ ਜੀ 3,300 ਰੁਪਏ ਕਰ ਮੁਰਸਾ ਤੇ ਲੈ ਮੁੰਡਾ 1.5 ਸਾਲ ਦਾ ਵਾ ਤੇ ਉਹਨੂੰ ਟਰਮੀਨੇਟਰ 2 ਵਾਲੀ ਮੋਟਰਸਾਈਕਲ ਬਣਾ ਦਿਓ ਤੇ ਟਾੜੀ ਰੂੜੀ ਵੱਜੇ ਹਾਰਨ ਇੰਜ ਹੋਵੇ ਤੇ 3,300 ਰੁਪਈਆ ਮੁੰਡੇ ਦੀ ਖੁਆਇਸ਼ ਹੈ ਕਿ ਵੀ ਟਰਮੀਨੇਟਰ 2 ਵਾਲੀ ਮੋਟਰਸਾਈਕਲ ਚਾਹੀਦੀ ਹੈ ਉਹ ਤੇ ਪੈਸੇ ਵੀ ਖਰਚ ਹੋਏ ਯਾਰ ਤੂੰ ਛੋਟੀ ਬਣਾ ਦੇ ਵੱਡੀ ਨਾ ਬਣਾ ਉਹ ਛੋਟੀ 3,300 ਦੀ ਬਣਦੀ ਹੈ ਇਹ ਬਹੁਤ ਹੀ ਬਤਮੀਜ਼ ਆਦਮੀ ਹੈ ਬਾਕੀ ਇਸ ਤਰ੍ਹਾਂ ਦੁਕਾਨਦਾਰੀ ਕਰੋਗੇ ਉਸਮਾਨ ਹੈ ਉਹ ਤੇ ਸਰੀਆ ਇੱਕ ਮੋਟਾ ਜਿਹਾ ਲਿਆ ਉਹਨੇ ਰਸੀ ਰਿਆ ਉਹਨੂੰ ਬੰਨੂ ਇੱਥੇ ਬਤਮੀਜ਼ ਕਰ ਤੂੰ ਬਤਮੀਜ਼ ਕਰਨਾ ਕੀ ਹੋਏ 3,300 ਰੁਪਏ ਦੀ ਕਿਹੜੀ ਸ਼ੈ ਬਣਦੀ ਹੈ ਅੱਛਾ ਗੁੱਸਾ ਨਾ ਕਰੋ 3,500 ਲੈ ਲਓ 3,500 200 ਵਧਾਤਾ ਜੇ ਅੱਲਾ ਜਾਣਦਾ ਮੈਨੂੰ ਤੁਹਾਡੇ ਨਾਲ ਵੇਖ ਕੇ ਨਾ ਸਦਕਾ ਵੀ ਤੇ ਮੈਂ ਕੱਢਣਾ ਇਸ ਨਾਲ ਮੈਂ ਕਿਹਾ ਚਲੋ 200 ਇੱਧਰ ਦੇ ਦਿੰਦਾ ਤੁਹਾਡੀ ਮਿਹਰਬਾਨੀ ਹੈ 200 ਦਾ 3,500 ਚ ਡਨ ਕਰੋ ਕੰਮ ਸ਼ੁਰੂ ਕਰੋ ਉਸਤਾਦ ਜੀ ਕੰਮ ਸ਼ੁਰੂ ਕਰੋ 3,500 ਚ ਗੱਲ ਡਨ ਹੋ ਗਈ ਉਸਮਾਨ ਪੁੱਤਰ ਰਸੇ ਦੋ ਕਰ ਲਓ ناظرین امید ہے آپ لوگوں کو یہ ویڈیو پسند آیا ہوگا اگر ویڈیو پسند آئے تو ویڈیو کو لائک کیجئے کمنٹس کیجئے شیئر کیجئے اور چینل کو سبسکرائب کیجئے بیل آئیکن کو پریس کرنا نہ بھولیے تاکہ آئندہ آنے والے انفارمیٹیو ایجوکیشنل ویڈیو کی نوٹیفیکیشن آپ لوگوں تک بر وقت مل سکے तो आइए मिलते हैं एक नई वीडियो के साथ तब तक के लिए इजाज़त दीजिए अल्लाह हाफिज़ थैंक्स फॉर वॉचिंग